ठीक है जो बस माशाल्लाह بسم الله الرحمن الرحيم اللهم كل وليك الحجة ابن الحسن عليه السلام صلواتك عليه وعلى آبائه في هذه الساعة وفي كل ساعة من ساعة الليل والنهار وليا وحافظا قيدا وناصرا دليلا وإنا حتى تسكنه أرضك طوعا وتمتئ فيها طويلا یا کاشف الکرب ان وجل حسین علیہ السلام اکشف کربی و کرب المومنین بے حق اخیق الحسین علیہ السلام یا باب العوائد یا حجاب ام المصائب ادرکنی فی سبیل اللہ اللہ عبادت قبول فرما بابا امین آپ کو میں تھوڑے واسطے منگا کرا اوکا موسم ہے یہ اوکے موسم بہ کے منگو بابا شبیر خالی نوال حسن مالک حاضری قبول فرما زور دامی رکھو پریشانیاں دور فرما نیک حاجات پورے فرما جو مریض ہیں صحت عطا فرما جو قیدی ہیں رہائیت عطا فرما جینا گھر کوئی نہیں گھر عطا فرما میرا اللہ جینے بیٹے کوئی نہیں بیٹی عطا فرما جینے ہن زندگیاں دراز فرما جائے مومن آزادار دی اندھی ہیں انہوں نے نصیب چنگے بنا آزاداری دا سلسلہ ہر مومن دی نسل اچ کے مدائم فرما ہن سارے آخری بندے تک امینہ کو بانیان دا خرچ قبول فرما بانیان دے مرحومین دے درجات بلند فرما صغیرہ و کبیرہ گناہ معاف فرما مالک انہاں نوں اجر کثیر عطا فرما کروڑاں دی حقہ دعائے وارث دا ظہور فرما زیارت دے قابل بنا زیارت تو مشرف فرما دعاواں دی قبولیت واسطے مل کے صلوات سارے حضرات اچ آواز عبادت کرو ایک صلوات پڑھو تھوڑا جی میں ایک دم حاضری ہوئے جناب حاضر بیٹھے ہو جی کوئی فضائل نہیں موسم موقع ہے مسائل میں انہوں نے پڑھنا ہے جنہاں پورا سال بغیر چھت دے نبھائے یہ تو گرمیاں دی بارش ہے میں رڈیک بچ رہا میں مسائل شروع کر دیتا ہے تو میرا نہیں دے دا میں وہ مسائل پہ پڑھتا ہوں جو میرا باہر ہوں رات بیٹھا رہوں ہے میں وہ مسائل پہ پڑھتا ہوں جو 40 سال خون انہوں نے میرا مولا سجاد ہن آسے پاسے بھی خیال نہیں بابا پیچھا نہیں دیکھنا ہن میں نے دیکھنا سمجھ گیا ہو کہ میں مسائل شروع کر دیتا ہے میں صرف مسائل بھی پڑھنا ہے جتنی دیر میں موسم اجازت دیتی میں اتنی مسائل پڑھنا ہے لیکن مسائب ہے سوکھا نہیں میں کو مولا دی قسم ہے میرا مولا سجاد 35 یا 40 سال رت رونے تے روندے رہن مولا دی قسم ہے جتنی روندے ہیں تے لوگ پوچھتے ہیں مولا جی سرکار مولا سرکار فرمانا جی کیا دے ہو مولا تھوڑا اکبر تو بہت سونا آئی تھوڑا اکبر بہت سونا آئی زیادہ تکلیف کیڑے ویلے تھائی میرے مولا دے موت نکلدا آئی شام یار تو میرے کو نہیں دیتا بیٹھا مگر میں اوکھا مسائل پہ پڑھدا بڑا اوکھا مسائل ہے ایندے تے تر رات رومن حق بندا ہے تھارے تے تو چھٹی ہے سائیں تو ریایت کیتی کہ امام رات رونا ہے اساں تا پانی رونے ہیں پانی رو کے میرا مولا سجاد 40 سال دے بعد پانی نہیں رت رو کے کفن دے وچ ہاتھ انج پہ کرے دن باقی علوم جو کیا دے بابا ہاتھ کیوں ملے دے پہ ہو رو کیا دن باقی رے جی میں حق ہائی میں ہوں میں راج کے رننا نا جی بابا میں نوکر تھوڑی زندگی ہوئے جی اللہ تو کو کہیں دا مات جی جی بابا میں نوکر ایڈے اوکھے موسم ایڈے وہن کر کے روندے پئے ہو اللہ تو کہیں دا محتاج نہ کرے
ਜੇ ਬਿਸਮਲਾ ਮੈਂ ਨੌਕਰ ਸ਼ਾਮ ਦੀਆਂ ਲੁੱਟੀਆਂ ਹੋਈਆਂ ਸੈਣੀ ਮੈਂ ਕੁਰਬਾਨ ਥੀ ਵਜਾਂ ਸ਼ਾਮੇ ਗਰੀਬਾਂ ਸਾਰੀਆਂ ਬੀਬੀਆਂ ਦੇ ਦੁਰ ਲੱਥੇ ਨੇ ਤੁਸੀਂ ਸੁਣਦੇ ਹੋ ਨਾ ਜੋ ਮਾਸੂਮਾਂ ਬੀਬੀ ਦੇ ਦੁਰ ਇਹ ਤਾਂ ਤੇਰੇ ਬੱਚੋਂ ਕੀ ਪਤਾ ਹੈ ਬੱਚੜਾ ਮੇਰੇ ਦੇਖੇ ਮੇਰਾ ਪੁੱਤਰ ਮਾਸੂਮਾਂ ਬੀਬੀ ਦੇ ਦੁਰ ਲੱਥੇ ਨੇ ਤੁਸੀਂ ਚੁੱਪ ਕਰਕੇ ਜੋ ਬੈਠੇ ਹੋ ਇਹ ਕੁੰਡੀਆਂ ਖੋਲ ਕੇ ਲੱਥੇ ਨੇ ਹੁਣ ਹਰ ਗੱਲ ਦੀ ਤਸ਼ਰੀਹ ਮੈਂ ਕਿਵੇਂ ਕਰਾਂ ਘਰੋਂ ਨਾ ਮਾਤਮ ਜਿਵੇਂ ਹੱਕ ਬਣਦਾ ਹੈ ਜੀ ਬਾਬਾ ਮੈਂ ਨੌਕਰ ਮੈਂ ਲੱਖ ਵਾਰੀ ਆਖਾਂ ਜੀ ਬਿਸਮਿਲਾ ਬੀਬੀ ਦੇ ਦੁਰ ਜਿਵੇਂ ਲੱਥੇ ਨੇ ਉਹ ਤਾਂ ਥੱਕ ਪਤਾ ਹੈ ਜਿਹੜਾ ਯਾਰਾਂ ਦੀ ਰਾਤ ਮੇਰਾ ਮੌਲਾ ਅਲੀ ਮਿਲਣ ਹੈ ਅਤੇ ਸਾਰੀਆਂ ਬੀਬੀਆਂ ਰੋਂਦੀਆਂ ਪਈਆਂ ਅਤੇ ਮੇਰੇ ਮੌਲਾ ਪੁੱਛਿਆ ਮੇਰੀ ਮਾਸੂਮਾ ਆਲੀਆ ਬੀਬੀ ਆਖੇ ਬਾਬਾ ਉਹ ਟਿੱਬੇ 'ਤੇ ਰੋਂਦੀ ਬੈਠੀ ਮੇਰੇ ਆਖਾਂ ਨਹੀਂ ਮੈਂ ਕਰਕੇ ਦਿੱਛਾ ਹੁਣ ਮੇਰੇ ਲਿਖਿਆ ਹੈ ਮੈਂ ਦੱਸਿਆ ਇੱਕੋ ਦਿਨ ਜ਼ਾਕਰੀ ਨਾਲ ਅਦਬ ਵਿੱਚ ਪੜ੍ਹਨਾ ਜਿਵੇਂ ਲੱਥੇ ਤੇਰੇ ਬੱਚਿਆਂ ਕੋਲ ਪਤਾ ਹੈ ਲੇਕਿਨ ਮੈਂ ਸਿਰਫ ਇੱਕੋ ਲੰਘ ਪਿਆ ਦਾਂ ਜਿਹੜਾ ਮੇਰੇ ਮੌਲਾ ਅਲੀ ਮੈਂ ਦਿੱਛਾ ਨਾ ਮਾਸੂਮਾਂ ਦੋ ਤਾਂ ਉਹ ਵੇਲੇ ਮੌਲਾ ਅਲੀ ਤੜਪ ਗਏ ਮੇਰੇ ਇਮਾਮ ਕਿਆ ਦਿੱਤਾ ਹੈ ਇਵੇਂ ਗਰਮ ਰੇਤ ਚਾ ਕੇ ਆਪਣੇ ਕੰਨਾਂ 'ਤੇ ਲੈਂਦੀ ਬੈਠੀ ਜੀ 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 ਬਾਬਾ ਮੈਂ ਨੌਕਰ ਸੀ ਮੈਂ ਲੰਘਾਰੀ ਜੀ ਜੀ ਬਾਬਾ ਮੈਂ ਨੌਕਰ ਪਤਾ ਨਹੀਂ ਕਿਉਂ ਲੈਂਦੀ ਬੈਠੀ ਹੈ ਕੰਨਾਂ 'ਤੇ ਇਹ ਤਾਂ ਤੁਸੀਂ ਬਿਹਤਰ ਜਾਣਦੇ ਹੋ ਜੀ ਬਾਬਾ ਮੈਂ ਨੌਕਰ ਯਾਰਾਂ ਦੀ ਰਾਤ ਸਿਰਫ ਮਾਸੂਮਾਂ ਜੀ ਜੀ ਮੈਂ ਬਾਦਸ਼ਾਹ ਪੜ੍ਹਦਾ ਜਨਾਬ ਗਰਮ ਰੇਤ ਚਾਹ ਕੇ ਆਪਣੇ ਕੰਨਾਂ ਨਾਲ ਬੈਠੀ ਲੈਂਦੀ ਹੈ ਅਜਾ ਕਹਿ ਕੋ ਸਮਝ ਨਹੀਂ ਹੋਵੇ ਤਾਂ ਖੂਨ ਬੈਠੀ ਰੁਕੇਂਦੀ ਹੈ ਹੁਣ ਤਾਂ ਰੋਕ ਸਕਦੀ ਹੈ ਜੋ ਹੱਥ ਆਜ਼ਾਦ ਹੈ ਬਾਬਾ ਮੈਂ ਇੱਕ ਦਾ ਆਵਾਜ਼ ਦੇ ਥੋੜ੍ਹਾ ਜਿਹਾ ਮੈਂ ਇੱਕ ਦਾ ਆਵਾਜ਼ ਦੇ ਮੇਰੇ ਚੰਦ ਜਿਹੜੇ ਬੰਦੇ ਰੋਂਦੇ ਪਏ ਹੋ ਕੜੀਆਂ ਪਾਤੀਆਂ ਨੇ ਸਿਰਫ ਮਾਸੂਮਾਂ ਦੇ ਦੁਰ ਨਹੀਂ ਲੱਥੇ ਅਲੀ ਦੀ ਵੱਡੀ ਧੀ ਦੇ ਦੁਰ ਲੱਥੇ ਚੁੱਪ ਕਰ ਗਏ ਹੋ ਅਲੀ ਦੀ ਖਾਲੀ ਝੋਲੀ ਅਲੀ ਧੀ ਦੇ ਦੁਰ ਲੱਥੇ ਜਿਹੜਾ ਅਜਾ ਚੁੱਪ ਬੈਠਾ ਜਨਾਬ ਫਿਜ਼ਾ ਦੇ ਦੁਰ ਲੱਥੇ ਜੇਕੋ ਹੁਸੈਨ ਅੰਮਾ ਸੜੇਂਦੇ ਮਾਤਮੀ ਅਜ਼ਾਦਾਰੋ ਕੜੀਆਂ ਪਾ ਕੇ ਤੁਰ ਪਈਆਂ ਛੱਤਰੀ ਬਾਜ਼ਾਰਾਂ 'ਚ ਰੁਲਦੀਆਂ ਹੋਈਆਂ ਸੈਣੀ ਮੈਂ ਸਦਕੇ ਥੀ ਪਵਾਂ ਜਿਹੜੇ ਬੰਦੇ ਅੱਜ ਤੱਕ ਨਹੀਂ ਰੋਨੇ ਗੈਰਤ ਵਾਲਿਆਂ ਯਾਰਾਂ ਦੀ ਰਾਤ ਤੋਂ ਗਿਣ ਕੇ ਇਹ ਜਿਤਨੇ ਰਸਤੇ 'ਤੇ ਟੁਰਦੀਆਂ ਮੇਰੇ ਦੇਖੇ ਬਾਬਾ ਮੇਰੀਆਂ ਸੈਣੀਆਂ ਓਕੇ ਮੈਂ ਤੇਰੇ ਨਾਲ ਹਾਂ ਮੇਰਾ ਚੰਨ ਮੈਂ ਤੇਰੇ ਨਾਲ ਹਾਂ ਮੇਰਾ ਪੁੱਤਰ ਮੈਂ ਔਖਾ ਜੁਮਲਾ ਵੀ ਆਦਾਂ ਜਿਹੜਾ ਬੰਦਾ ਨਹੀਂ ਦੇਦਾ ਉਹ ਕੋ ਨਾਲ ਬੰਦਾ ਰਲਾਵਣਾ ਚਾਹੁੰਦਾ ਤੂੰ ਮਤਾ ਤੇਰੀ ਹਾਂਝਾ ਵਜੇ ਮੈਂ ਇਹ ਕਮਾਲ ਤੁਹਾਡੀ ਮੁਹੱਬਤ ਦਾ ਅਰੂਜ ਹੈ ਜੋ ਇਹਦੇ ਔਖੇ ਮਾਹੌਲ 'ਚ ਇਹਦੇ ਸੋਹਣੇ ਮਿਹਨਤ ਕਰਕੇ ਰੋਂਦੇ ਪਏ ਹੋ ਸ਼ਿਮਰ ਮਲਾਉਣ ਨੇ ਰਸਤੇ 'ਤੇ ਕੋਈ ਗੱਲ ਕੀਤੀ ਮਿਹਰਬਾਨੀ ਜਨਾਬ ਰਸਤੇ 'ਤੇ ਕੋਈ ਗੱਲ ਕੀਤੀ ਬੀਬੀ ਨੇ ਡਿੱਠਾ ਬੀਬੀ ਹੱਕਲ ਮਾਰੀ ਹੈ ਬੀਬੀ ਦੇ ਅਖਤਿਆਰਾਤ ਕਿਆ ਹੈ ਜ਼ਮੀਨ ਤੋਂ ਦੇਖ ਕੇ ਦੀਏ ਜ਼ਮੀਨ ਵਿੱਚ ਆਵਾਜ਼ ਆਈ ਜੀ ਸਹਿਣ ਬੀਬੀ ਆਦੇ ਮੈਂ ਹੁਕਮ ਪੇ ਦੇਣ ਦੀਆਂ ਸ਼ਿਮਰ ਕੋ ਖਾਵਣ ਸ਼ਿਮਰ ਜ਼ਮੀਨ 'ਚ ਲਾਹਣ ਲੱਗੇ ਤੂੰ ਨਿਕਲਣ ਦੀ ਕੋਸ਼ਿਸ਼ ਕਰੇਂਦੇ ਜ਼ਮੀਨ ਛੁੜੇਂਦੀ ਨਹੀਂ ਸਾਰੇ ਕਾਤਲ ਭੱਜਦੇ ਵਧਣ ਬਤਾ ਦੇਣ ਜਲਦੀ ਕਰੋ ਬੀਬੀ ਕੋਲ ਮਾਫ਼ੀ ਮੰਗੋ ਇੱਥੇ ਖੜੀ ਮੇਰੀ ਸਹਿਣ ਸਾਰੇ ਕਾਤਲ ਇੰਝ ਕਰਕੇ ਮਾਫ਼ੀ ਪੇ ਮੰਗਣਾ ਬਿਰਾ ਦੀ ਸ਼ਹਾਦਤ ਦਾ ਵਾਸਤੇ ਮਾਂ ਦੀ ਇੱਜ਼ਤ ਦਾ ਵਾਸਤੇ ਜ਼ਮੀਨ ਕੋ ਆਖ ਸ਼ਿਮਰ ਕੋ ਛੋੜ ਦੇਵੇ ਉਹ ਮੈਂ ਕੋਈ ਜਵਾਬ ਦਿਓ ਚੱਕ ਦੇ ਬੋਰੇ ਵਾਲੇ ਮੈਂ ਕੋਈ ਜਵਾਬ ਦਿਓ ਇਹ ਬੀਬੀ ਇਹਨਾਂ ਨਾਲ ਕਿਵੇਂ ਬੋਲਣਾ ਆਈ ਜਿਹਨੇ ਇੰਨਾ ਆਖਿਆ ਨਾ ਜੋ ਜ਼ਮੀਨ ਪਾਕ ਸ਼ਿਮਰ ਕੋ ਛੋੜ ਦੇਵੇ ਬੀਬੀ ਦੀ ਠੰਡੇ ਦੀ ਚੁੰਝ ਦੋ ਇਮਾਮ ਹੁਸੈਨ ਨੇਜ਼ੇ ਦੀ ਚੁੰਝ ਕੇ ਬੋਲ ਕਰਦੇ ਜ਼ਮੀਨ ਛੋੜ ਦੇਵੇਸ ਹੁਣ ਕਿਹੜਾ ਬੰਦੇ ਜਿਹਦੇ ਜਿਗਰ ਚੋਂ ਹਾਏ ਨਾ ਨਿਕਲੇ ਜ਼ਮੀਨ ਵਿੱਚ ਆਵਾਜ਼ ਆਈ ਹੈ ਛੁੜੇ ਦੀ ਹਾਂ ਅਰਮਾਨ ਹੀ ਗੱਲ ਦਾ ਤੇਰੀ ਭੈਣ ਹੁਕਮ ਦੇਰ ਨਾਲ ਦਿੱਤਾ ਹੈ ਇਹੋ ਹੁਕਮ ਕਰ ਬਲਾ ਇਚ ਦੇਵੇ ਆ ਮੈਂ ਦੇਖਾਂ ਬਰਛੀ ਕੌਣ ਮਰਿੰਦਾ ਮੈਂ ਦੇਖਾਂ ਅੱਬਾਸ ਦੇ ਬਾਜ਼ੂ ਕੌਣ ਕਰ ਜੀ ਜੀ ਬਾਬਾ ਕਮਾਲ ਭਾਈ ਕਮਾਲ ਜੀ ਬਾਬਾ ਮੈਂ ਨੌਕਰ ਇਤਨਾ ਚਾਹੁੰਦਾ ਹਮ ਕੇ ਹੰਝ ਆ ਵਜੇ ਜੀ ਬਾਬਾ ਮੈਂ ਨੌਕਰ ਜਿਹੜੇ ਬੰਦੇ ਵਹਿਣ ਕਰਕੇ ਰੋਂਦੇ ਪਏ ਹੋ ਗੈਰਤ ਵਾਲੇ ਉੱਥਾਂ ਖੜੀਏ ਜਿੱਥਾਂ ਆਵਣ ਦੇ ਲਾਇਕ ਨਹੀਂ ਮੇਰੀਆਂ ਪਰਦਾਦਾਰ ਮਾਮਾ ਭੈਣਾਂ ਧੀਆਂ ਮੈਂ ਦੇਦਾ ਪਿਆਂ ਉਹ ਛੱਤ ਥੱਲੇ ਬਹਿ ਕੇ ਰੋਂਦੀਆਂ ਬੈਠੀਆਂ ਹੱਕ ਹੀ ਮੈਂ ਬਣਦਾ ਮਰਦਾਂ ਨਾਲ ਉਹਨਾਂ ਦਾ ਹੱਕ ਜ਼ਿਆਦਾ ਉਹ ਪਰਦਾਦਾਰ ਹਨ
ਤੇ ਮਰ ਤੂੰ ਵੀ ਹਿੱਕ ਜ਼ਾਕਰ ਦੇ ਬਾਅਦ ਸਹੀ ਕੱਢ ਆਉਂਦੇ ਨੇ। ਮੈਂ ਕਈ ਦਫ਼ਾ ਤਜਰਬਾ ਕੀਤਾ, ਪਰਦਾਦਾਰ ਕੱਢਾਂ ਭਲਾ ਭਲਾ ਨਹੀਂ ਕੁੱਟਦੇ। ਮੈਂ ਸਦਕੇ ਥਿਆਂ, ਮੈਂ ਕੋਈ ਜਵਾਬ ਦਿਓ, ਜਿਹੜੇ ਬੰਦੇ ਰੋਂਦੇ ਪਏ ਹੋ ਤੁਸਾਂ ਨੀਵੇ ਉੱਠਦੇ। ਇਹ ਪਰਦਾਦਾਰ ਵੀ ਬਾਰ ਬਾਰ ਉੱਠ ਕੇ ਨਹੀਂ ਵਹਿੰਦੀਆਂ, ਅਤੇ ਜਿਹੜੀ ਕਰ ਭਲਾ ਚੁੱਕੜੀਆਂ ਪਾ ਕੇ ਤੁਰੀ ਆਈ, ਜਿਹੜੀ ਰੋ ਰੋ ਕੇ ਆਉਂਦੀ, ਜੀ ਬਾਬਾ ਮੈਂ ਨਾ ਕਰ, ਮੈਂ ਲੱਖ ਵਾਰੀ ਆਖ, ਲੱਖ ਵਾਰੀ ਆਖਾਂਗੀ, ਜੀ ਬਾਬਾ ਗੈਰਤ ਵਾਲਿਓ ਆ ਖੜੀ ਹੈ ਦਮਸ਼ਕ ਦੇ ਬਾਹਰੋਂ। ਮੈਂ ਵਹਿਣ ਦੇ ਕਰੀਬ ਆ ਗਿਆ, ਦਮਸ਼ਕ ਦੇ ਬਾਹਰੋਂ ਆ ਕੇ ਮੇਰੀ ਸੈਣ ਨੇ ਦਿੱਠਾ, ਮੈਂ ਕੁਰਬਾਨ ਥੀ ਵੰਨਿਆ। ਹੁਣ ਜਿਹੜਾ ਅੱਜ ਚੁੱਪੇ ਨਾ, ਮੈਂ ਉੱਥੋਂ ਪਹੁੰਚ ਗਿਆ ਜਿੱਥੋਂ ਮੇਰਾ ਮੌਲਾ ਖੂਨ ਰੁਣਿਆ। ਇਹ ਕੋਈ ਬੰਦਾ ਅਗਰ ਆਦੇ ਨਾ, ਮੇਰਾ ਮੌਲਾ ਖੂਫੇ ਰੁਣ ਖੂਨ ਰੁਣੇ, ਉਹ ਭੁੱਲ ਕੇ ਆਦੇ, ਉੱਥੋਂ ਨਹੀਂ ਰੁਣੇ, ਬਿਹਤਰੀ ਬਾਜ਼ਾਰਾਂ 'ਚ ਨਹੀਂ ਰੁਣੇ, ਛੱਤਰੀ ਬਾਜ਼ਾਰ ਹੈ ਬਸ, ਉਹ ਬਾਜ਼ਾਰ ਆ ਗਏ ਜਿੱਥੋਂ ਮੇਰਾ ਮੌਲਾ ਰੱਤ ਰੁਣੇ। ਇੱਥੇ ਮੇਰੀ ਸੈਣਾ ਖੜੀ ਹੈ ਅਤੇ ਮੇਰੀ ਸੈਣਾ ਕਲਮਾਰੀ ਹੈ। ਸੱਜਾਦ ਜੀ ਅੰਮਾ, ਬੀਬੀ ਆਪ ਨਹੀਂ ਬੋਲੀ, ਬੀਬੀ ਖੁਦ ਨਹੀਂ ਬੋਲੀ, ਬੀਬੀ ਆਦੀ ਸੱਜਾਦ ਜੀ ਅੰਮਾ, ਇਹਨਾਂ ਕੋ ਆਖੋ ਮੇਰੇ ਚਾਰ ਸਵਾਲ ਹੈ, ਇਹਨਾਂ 'ਚੋਂ ਹੀ ਇੱਕ ਚਾ ਮੰਨੋ। ਅੰਮਾ ਕਿਹੜੇ ਸਵਾਲ? ਇਹਨਾਂ ਕੋ ਆਖੋ ਪਹਿਲਾ ਸਵਾਲ ਹੈ, ਮੈਂ ਕੋ ਬਾਜ਼ਾਰ ਨਾ ਲਿਓ, ਮੈਂ ਕੋ ਦਰਬਾਰ ਨਾ ਲਿਓ, ਮੈਂ ਕੋ ਸਿੱਧਾ ਜ਼ਿੰਦਾਨ ਗਿਣ ਵੰਨੋ। ਸਾਰੀਆਂ ਚਾਦਰਾਂ ਕੋਈ ਨਹੀਂ, ਅਸਾਂ ਅਲੀ ਦੀਆਂ ਧੀਆਂ, ਜੋਲੀ ਵਧਾ ਬਈ, ਜਿਹੜੇ ਬੰਦੇ ਰੋਂਦੇ ਪਏ ਹੋ ਮੇਰੇ ਮੌਲਾ ਦੱਸੇ, ਅੰਮਾ ਨਹੀਂ ਮੰਨੇਂਦੇ, ਇਹ ਆਦਿਨ ਮੰਗਣਾ ਪੋਸੀ। ਬੀਬੀ ਆਦੀ ਅੱਛਾ ਦੂਜੀ ਗੱਲ ਇਹਨਾਂ ਕੋ ਆਖੋ, ਮੇਰੀ ਅੰਮਾ ਵੀ ਆਦੀ ਹੈ, ਚਾਦਰਾਂ ਤਾਂ ਲਿਓ, ਇਹ ਆਦਿਨ ਚਾਦਰਾਂ ਨਹੀਂ ਮਿਲ ਸਕਦੀਆਂ। ਜੇ ਬੰਦੇ ਦੀ ਨਿਗਾਹ ਮੇਰੇ ਪਾਸੇ ਹੈ, ਆਵਾਜ਼ ਆਉਂਦੀ, ਅੱਛਾ ਮੇਰੇ ਲਿਖਿਆ ਹੈ ਬਾਬਾ, ਚਾਦਰਾਂ ਊਂ ਹੀ ਲਿਆ ਸਨ ਜਿਹੜਾ ਮੈਂ ਹੱਕ ਸਾਂ, ਪਹਿਲੇ ਨਾ ਅਸਲ ਮੈਂ ਉਹਨਾਂ 'ਤੇ ਮੁਕਾ ਦੇ ਬਣੇ, ਜਿਹੜੇ ਬੰਦੇ ਹਾਏ ਕਰਕੇ ਰਹਿੰਦੇ ਪਏ ਹੋ, ਇਹ ਆਦਿਨ ਚਾਦਰਾਂ ਨਹੀਂ ਮਿਲ, ਮੇਰੇ ਨਹੀਂ ਵੇਰੇ ਦੇ ਬੈਠੇ ਤੁਸਾਂ। ਬਾਬਾ ਇਹਦੇ ਔਖੇ ਮਾਹੌਲ 'ਚ ਮੈਂ ਵੱਧ ਪਿਆ ਦਾਂ, ਜਾਂ ਤਾਂ ਘਰ ਤੁਰ ਵੰਨੋ, ਹਾਂ ਤੁਹਾਡੀ ਮੁਹੱਬਤ ਇਤਨੀ ਹੈ ਜੋ ਔਖੇ ਮਾਹੌਲ 'ਚ ਤੁਸਾਂ ਘਰ ਨਹੀਂ ਵੇ ਗਏ, ਇੱਥੇ ਹੀ ਜੋ ਬੈਠੇ ਵੇ। ਵੱਧ ਮੇਰਾ ਜੁਮਲਾ ਸੁਣੋ, ਚਾਦਰਾਂ ਨਹੀਂ ਦੇਂਦੇ, ਜਿਹੜਾ ਆਖੇ ਨਾ ਚਾਦਰਾਂ ਬੋਲਾ ਨਹੀਂ ਦੇਂਦੇ। ਬੀਬੀ ਆਦੇ ਤ੍ਰੀਜਾ ਸਵਾਲ ਹੈ, ਇਹਨਾਂ ਪਾਖੋ ਬੱਤੀਆਂ ਬੁਝਾਓ। ਸਦਕੇ ਹੈ, ਸਦਕੇ ਹੈ, ਕੋਈ ਇੰਤਜ਼ਾਰ ਕੋਈ ਨਹੀਂ ਬਾਬਾ, ਇੰਤਜ਼ਾਰ ਮੁਕਾ ਹੀ ਖੜਾ, ਬੱਤੀਆਂ ਬੁਝਾਓ। ਇਹ ਮਾਏ ਆਦਿਨ ਬੱਤੀਆਂ ਨਹੀਂ ਬੁਝ ਸਕਦੀਆਂ। ਬੀਬੀ ਆਦੀ ਚੌਥਾ ਅਤੇ ਆਖਰੀ ਸਵਾਲ ਹੈ, ਬੀਬੀ ਆਦੀ ਇਹ ਹੱਥ ਖੋਲੋ। ਤਕਰੀਬਨ ਬੰਦੇ ਮੇਰੇ ਡੇਦੇ ਬੈਠੇ ਹੋ, ਇਹ ਦੋ ਚਾਰ ਬੰਦੇ ਮੇਰੇ ਕੋਲ ਨਹੀਂ ਡੇਦੇ ਬੈਠੇ, ਮੈਂ ਤੁਹਾਡੀ ਇਬਾਦਤ ਵਾਸਤੇ ਆਦਾ ਪਿਆ, ਨਾ ਦੇਖੇ ਤਾਂ ਮੈਂ ਹੁਣ ਕੀ ਕਰ ਸਕਦਾ, ਮੇਰੇ ਜ਼ੋਰ ਤਾਂ ਕੋਈ ਨਹੀਂ, ਲੇਕਿਨ ਮੈਂ ਔਖਾ ਜੁਮਲਾ ਆਦਾ ਪਿਆ। ਜਦ ਆਖੇ ਨਾ ਹੱਥ ਖੋਲੋ, ਇਹ ਆਦਿਨ ਅਸਾਂ ਹੱਥ ਨਹੀਂ ਖੁੱਲੇਂਦੇ। ਇੱਥਾਂ ਬੀਬੀ ਬੋਲ ਕੇ ਆਦੀਏ, ਅੱਛਾ ਮੇਰੇ ਚਾਰੇ ਸਵਾਲ ਨਹੀਂ ਨਾ ਮੰਨੀਦੇ, ਮੈਂ ਨਾ ਵਹਿੰਦੀ। ਤੁਸਾਂ ਕੀ ਸਮਝਾਇਆ? ਮੈਂ ਤੁਹਾਡੀ ਕਹਿ ਦੇਣਾ, ਬੀਬੀ ਆਦੇ ਮੈਂ ਨਾ ਵਹਿੰਦੀ। ਜਦ ਆਖੇ ਨਾ ਮੈਂ ਨਾ ਵਹਿੰਦੀ, ਮਾਤਮੀ ਅਜ਼ਾਦਾਰੋ ਕਾਤਲ ਤਾਂ ਚੁੱਪ ਕਰ ਗਏ, ਉਹਨਾਂ ਕੋ ਪਤਾ ਹੀ ਜੋ ਬੀਬੀ ਬਦ ਦੁਆ ਚ ਕੀਤੀ ਤਾਂ ਹਰ ਸ਼ੈ ਉਜੜ ਵੈ ਸੀ, ਇਹ ਚੁੱਪ ਕਰ ਗਏ। ਮੇਰਾ ਮਾਲਾ ਸਜਾਦ ਗਵੰਦ ਹੈ, ਹੱਕਲ ਮਾਰ ਕੇ ਦੇ ਅੰਮਾ, ਆਵਾਜ਼ ਆਉਂਦੀ ਹੈ ਜੀ ਉਹ ਮਰ ਵੰਜੀ ਮਾਂ, ਜਿਹੜੇ ਬੰਦੇ ਹਾਏ ਕਰਕੇ ਰੋਂਦੇ ਪਏ, ਆਵਾਜ਼ ਆਉਂਦੀ ਹੈ ਅੰਮਾ ਤੁਰਣਾ ਪੋਸੀ, ਜਦ ਤੁਰਣ ਦਾ ਨਾਮ ਮੈਂ ਪੁੱਤਰ ਤੋਂ ਦੇਖ ਕੇ ਆਉਂਦੀ ਹੈ ਤੁਰਣਾ, ਮੈਂ ਹੇ ਰੋਂਦਾ ਤੂੰ ਏ ਬੀਬੀ ਆਦੀ ਤੂੰ ਨਾ ਰੋ, ਮੇਰਾ ਲੁੱਟੇ ਪੋਰ ਦਾ ਮਲਾ ਬਚੜਾ, ਆਵਾਜ਼ ਆਉਂਦੀ ਹੈ ਮੇਰਾ ਬਚੜਾ ਨਾ ਰੋ, ਜੀ ਬਾਬਾ ਮੈਂ ਨੋ ਕਰ, ਜੀ ਬਾਬਾ ਮੈਂ ਨੋ ਕਰ, ਮੈਂ ਲੱਖ ਵਾਰੀ ਅੱਖਾਂ ਜਿਹੜਾ ਬੰਦਾ ਜਾਂ ਨਹੀਂ ਰੰਨਾ। ਆਵਾਜ਼ ਆਉਂਦੀ ਹੈ ਮਾਂ ਤੋਂ ਕਿਵੇਂ ਤੁਰਸੇ, ਜਦਾਂ ਆਖੇ ਤੋਂ ਕਿਵੇਂ ਤੁਰਸੇ, ਬੀਬੀ ਆਦੀ ਹੈ ਨਾ ਰੋ, ਮੇਰਾ ਇਮਾਮਾ ਦੇ ਅੰਮਾ ਤੋਂ ਹੁਆ ਲੀਏ, ਜਿਹੜੀ ਬਾਬੇ ਨਾਲ ਥੋੜਾ ਲੈਂਦੀਆਂ ਵੇ, ਬੀਬੀ ਆਦੀ ਹੈ ਤੂੰ ਉਹ ਸਜਾ ਦੇ ਜਿਹੜਾ ਮਸਾ ਬਰਦਾਸ਼ਤ ਨਾ ਵੇ ਕਰੇਂਦਾ। ਆਵਾਜ਼ ਆਉਂਦੀ ਅੰਮਾ ਮੇਰੀ ਨਿਭਵੇ ਸੀ, ਬੀਬੀ ਆਦੀ ਹੈ ਨਾ ਰੋ, ਬੀਬੀ ਆਦੀ ਹੈ ਮੈਂ ਤੁਰਦੀ ਆ, ਹੁਣ ਮੇਰੇ ਪਾਸੇ ਲਿਖਾ ਹੈ, ਬੀਬੀ ਆਦੀ ਹੈ ਤੂੰ ਖੜੋ, ਮੈਂ ਤੇਰੇ ਅੱਗੋਂ ਤੁਰਦੀ ਆ। ਬੀਬੀ ਨੇ ਪਹਿਲਾ ਕਦਮ ਚਾਏ, ਜਦੋਂ ਪੰਜਵੇਂ ਕਦਮ ਤੇ ਗਈ ਹੈ ਮੁੜ ਕੇ ਡਿੱਠਾ ਹੈ, ਉਹ ਵੇਲੇ ਪਾਣੀ ਮੁੱਕ ਗਿਆ, ਖੂਨ ਸ਼ੁਰੂ ਹੋਈ,
बीबिया दिए तेरी मन के टुर पईया तेरी रात क्यों वह पई आवाज आंदी अम्मा तू अली दीदी अम्मा तू बाजार च की वे सदके ए मौजे तू घट नहीं भाई जी बाबा मैं नौकर मैं लख वारी अखा जेड़े बंदे हाय करके रोंदे पए हो अली दीदी औखी चुरी है जेड़ा जनी रुना औखी चुरी है मेरी सैण बाजार दे विच मैं इवे आखा जो खुमस देवना शुरू कीता ने खुमस देवना शुरू कीता ने एक माड़ी दे नालू गुजरेन जेड़े देखयो दरबार छत भी ज्यादा उच्चा है उन्दे उत्ते बारियां लगियां हुई हैं जिथे मौलवी साहब ने मैं लिखा है तो पत्थर मरे ने हैं और तो पत्थर मरे दिया रही है कहंदा लोहे दा दिल होवे तन रोवे कई पत्थर मरे दिया हैं कई भास ते दिया हैं कई अपने पुराने कपड़ा को आग ला के सटे दिया हैं बीबिया दिया अब्बास भेड़ रुल गई जी बाबा मैं नौकर मैं कुमाला दी कसम है ई माहौल इच जलसा नहीं होंदिया बंदे छोड़ के लगे वेने अल्लाह थोड़ी जिंदगी करे ये सिलसिला थोड़ी नस्ल इच कायम रहे निक्के निक्के बाल हैं जेड़े रोंदे पैर वेण करके इन्हों को पता है हुसैन दी धी चार साल दी हई जेंदे हाथ पसे गर्दन बधे हुए हैं तेरी आदी है सजाद मैं को मारे न मैं को छुड़ाया न कर इमाम आदे क्यों न छुड़ावा रोग क्या दिए मैं मर वन्या था मेरा जनाजा चा सकता है मैं को नजा जे तू मर वन्ये जनाजा कौन परदा दारा न पूरे मदीना बहुत दूर है अच्छा बाबा मैं नौ कर सही मैं लख वारी अखा जड़े बंदे रोंदे पे हो चलो मैं लफ्ज औखे जिंदगी च कदा नहीं पढ़ा आज मैं कोशिश पे करे ना जो पढ़ता पिया इवे काफला मातमी आजादार हो सारिया बीबिया एक कदा गली च मैं जुमला पढ़ा होवे सूरज कदा नहीं पढ़ा सारिया बीबिया बाजार दे विच बचड़ा मेरे देखे करके टूट गया है हिका असगर दी मां आई जेड़ी इंज करके टूट गई है मैंने कल पूछो दी वजह क्या है जेड़ा पत्थर सजाद को लगदा पिया हो गया अपना सारा अधिया यली दिया धिया को न मारो मैं को मारो ਓ ਮੈਂ ਅਸਗਰ ਦੀ ਮਾਂ ਸਦਕੇ ਸ਼ਲ ਜ਼ਿੰਦਗੀ ਹੋਵੀ ਸ਼ਲ ਦੁਨੀਆ ਵੀ ਗਮਾਂ ਚ ਵੇਣ ਨਾ ਕਰੋ ਜੀ ਬਾਬਾ ਮੈਂ ਨਾ ਕਰ ਮੈਂ ਲੱਖ ਵਾਰੀ ਅੱਖਾਂ ਅਸਗਰ ਦੀ ਅੰਮਾ ਜ਼ਿਆਦੀ ਜ਼ਖਮੀ ਆਈ ਆਲੀਆ ਬੀਬੀ ਦੇ ਪੱਥਰ ਦੀ ਕੋਸ਼ਿਸ਼ ਕਰੇ ਦੀ ਮੈਂ ਝੱਲਾਂ ਅਲੀ ਦੀ ਛੋਟੀ ਧੀ ਕੋ ਪੱਥਰ ਨਾ ਲੱਗੇ ਮੈਂ ਸਾਰਾ ਕਾ ਕਰਾਂ ਮੌਲਾ ਸਜਾਦ ਕੋ ਪੱਥਰ ਨਾ ਲੱਗੇ ਮੈਂ ਅੱਗਾ ਸਰ ਕਰਾਂ ਹੁਣ ਮੈਂ ਕਿਵੇਂ ਜੁਮਲਾ ਪੜਾ ਇਹੋ ਜਿਹਾ ਮੰਜ਼ਰ ਦਿੱਤੇ ਮੈਂ ਲਿਆ ਲਿਆ ਸੈਂ ਥੋੜੀ ਜਿਹੀ ਗਰਦਨ ਫੇਰ ਕੇ ਇੰਜ ਮੇਰੀ ਸੈਂ ਦਿੱਤਾ ਹੈ ਕਿਆ ਮਦ ਮਰਜ਼ਾ ਰਹੀ ਕਾ ਔਰਤ ਦੂ ਹੱਥਾਂ ਨਾਲ ਪੱਥਰ ਚਈ ਖੜੀ ਹੈ ਆਵਾਜ਼ ਦੀ ਅੱਬਾਸ ਅਸਗਰ ਦੀ ਮਾਂ ਕੋ ਮਰੇਂਦੀ ਪਈ ਹੈ ਜਿਤਨੇ ਬੰਦੇ ਰੋਂਦੇ ਪਿਆ ਮਿੰਬਰ ਦੀ ਕਸਮ ਹੈ ਬੇਗੈਰਤ ਔਰਤ ਨੇ ਪੱਥਰ ਮਾਰੇ ਅਸਗਰ ਦੀ ਅੰਮਾ ਦੇ ਸੱਜੇ ਬਾਜ਼ੂ ਤੇ ਲੱਗਾ ਹੈ ਸਾਂਗ ਤੋਂ ਦੇਖਿਆ ਦੀ ਹੁਸੈਨ ਤੇਰੀਆਂ ਭੇੜੀ ਬਚ ਵੰਜੇ ਰਾਜ਼ੀ ਰਵਾਏ ਭਾਈ ਜੀ ਬਾਬਾ ਮੈਂ ਨੌਕਰ ਮੈਂ ਲੱਖ ਵਾਰੀ ਅੱਖਾਂ ਜਿਹੜੇ ਬੰਦੇ ਰੋਂਦੇ ਪਏ ਹੋ ਮੇਰੀ ਸੈਣ ਔਖੀ ਤੁਰੀ ਮੁੱਕ ਗਿਆ ਬਾਜ਼ਾਰ ਆ ਗਿਆ ਦਰਬਾਰ ਇਹਦਾ ਸੌਖਾ ਮੁੱਕਾ ਨਹੀਂ ਜਿਵੇਂ ਮੈਂ ਪੜ ਛੋੜਿਆ
میں دساں ایک لفظ جو کیے مکا ہے میں کو منبر دی قسم میرے مولا فرمائیں میں تے امام ہاں میں جاندا ہاں جدا بازار مکے تے دربار ہے میرے امام دے پتہ نہیں لگدا اسرار دی اماں کیڑی ہے اکبر دی اماں کیڑی ہے ایڈا خمز جی بابا میں نو کر یا میں وی آکھا خون دے نال چہرے دا پردہ بن گئے جی بابا میں نو کر میں لکھ واری آکھا جڑے بندے روم دے پے ہو علی دی دھی آ کھڑی ہے چلو ایک لفظ یہی پڑھدا بازار دا اگو دربار دا ایک جملہ پڑھنا ہے انتظار ختم جی وے نال ہیں مالک کی تو زیادہ رنگ لاوے آدا پیے بابا بیٹھے محبت بارش دی پرواہ کوئی نہیں لیکن واتی کہہ ویلے کڑیاں کو آندا دے دین یہ تو بارش دیا کڑی ہیں جنہ دے اتے پتھران دا میہ آئی جیڑی آدھی آئی نا مارو میں علی دی دیا جی بابا میں نو کر میں لکھوریا کھاں جیڑے بندے روم دے پہ آؤ جیڑے بازار چوں بازار عبور کیتا نے او میری پردہ دار ماما بھیڑا دھیا جیڑی پردے چروں دیے بیٹھی آؤ جدہ بازار مکے بازار مک گئے حالت کیڑی آئی پڑا پڑا ہے برداشت میں کو مولا دی قسم ایک عالم دین پہ فرمائیں بندے دے سمن دے ترائے طریقے ہوندے بولو سمن دے ترائے طریقے یا سجے کروٹ یا کھبے کروٹ یا بندہ سدھا سمجھدا ہے یہ ترے طریقے ہیں ایک عالم دین قسم چاہ کے پیاد آئی شام دے بازار دے مکن دے بعد علی دی دی ترے طریقے نال سچی کوئی نہ جدا نیند راویا دیوار نال متھا لے دی آئی رو کیا دی آئی سجاد میری کانڈ ڈاڈی زخم نوکر بھائی جی بابا میں نوکر میں لکھوریا کھاں جڑے بندے روندے پے ہو مک گیا بازار آ گیا دربار غیرت والے اتھاں کھڑی ہیں یا میں وی آکھاں اتھاں کھڑی ہیں جتھاں علی دے پتراں لئی آونا کوئی نہیں سنا تساں کوئی نہیں سنا جتھاں علی دے پتراں لئی آونا اتھاں دھی آ گئی ہیں علی دی دھی تے ظالم دی کچہری یہ بے غیرت تخت بیٹھے بلام تخت آئی علی دی دھیاں کھڑوتی ہیں اگے اگے حبش دی شہزادی حبش دی شہزادی دی کان دے میری علی حسین دا متا علی دی کان دے میری چھوٹی حسین دا متا اون دے کان دے اتے سہر دی ماں دا متا عباس دی بھین انہیں ساریاں بی بیاں روندیاں کھڑی ہیں ماتمی ازاد آ رہا سفیر روم بیٹھے پوچھتا بیٹھے قتل کیوں کرائی آئی جی بابا میں نوکر جدا کہ جو قتل کیوں کرائی آئی ہی بھی حوصلہ تے پڑا تے تیری انتظار مکاواں یاد رسا قتل کیوں کرائی آئی یاد میں ہی واسطے قتل کرائے جو حسین نماز نہیں پڑھدا جڑا نماز دا نام ہے جڑے تڑپ کے روندے پئے ہو جویں دائی دی کڑ تے متھا لئی کھڑی ہے آواز آندی اما میرے بولن دا ٹائم آ گیا آواز آندی اما ہٹ وانجے اک میں دساں وا علی دی دھی بیٹھی ہے تے وات اٹھی ہے ہکل مار کے رو رو کے کھڑی آ دی ہے اے فدا کتا نہیں میں دے ویر دا خون رول ویسا پچان نہ دے سائی واسطے پائیے جی بابا میں نو کر میں لکھوریا کھا جڑے بندے روندے پے ہو جی بابا میں نو کر غیرت لیو
अली दियां धीयां रोंदियां खड़ियां मातमियां ज़ादारों जदा सफीर रोम को पता लगा है जो अली दियां धीयां ई तलवार कढ़ी मौला दी कसम इथे शहीद होया है हुण सरचा ते मेरे देखे है गैरत आलियो ई ज़ालिम दे सामने फरिश्ता ही है इवें बीबियां दे नाम पढ़दा बैठ कयामत तो घट नहीं मैं थोड़ा ना ना चाहता मत तो तकलीफ थी वे तो समय को दसो इतना मोमन के सामने कोई अपनी कह परदादार दा ना चैसी बगैरत अली दियां धीयां दे ना पढ़दा बैठा है मातमी आज़ादार एक यो जिया ना पढ़ाई दे तो फरिश्ते डहे पई है समझ गए कौन है जी बाबा मैं नौकर अली अकबर दी अम्मा दा ना पढ़ाए जदा अली अकबर दी अम्मा दा ना पढ़ाए फरिश्ते डहे पई आदे मैं को दसो अकबर दी अम्मा किथे जे को नहीं पता मैं दसावा अली अकबर दी अम्मा यजीद दी फुफी दी धी है आदे जल्दी करो चादर दियो इको मेरे घर भेजो ए तो मेरी भेड़ लग दी है बीबी मातम कर किया दी है मैं को भेड़ ना था तू कातिल है मेरे मसला दे अकबर दा कदी भाइया जशान घिनो चादरा बस भाई हूं तो सिर मंदर देखना है चादर वंडिया करो उस सारा पियादा पर धिया ने नसीब चंगे बन से जितनिया फरदे हो गरीब मोमन को बीबी के नाते चादर दीतिया करो मैं आप ही बीबी दी आमद अली हर चादर देता हूं ना छतरी बाजार मंदी रही ईसाई बोलो उन्हें क्या ईसाई जो चादर देंदे है सारी मेहरबानी मैं को हुण पता लगे मुसलमान नहीं ये ईसाई है इला दी मेहरबानी चादर नहीं मैं मसीह हूं अच्छा बाबा मैं नौकर पिया दिन मैं मसीह हां ये चादर घिनाया है क्यों घिना चादर मैं को मौला दी कसम है छतरी बाजारां दे विच ईसाई देंदे रहे मुसलमान खसेंदे जी जी बाबा मैं नौकर में लखवारिया खा जेड़े बंदे है करके रोंदे पे हो ओ मातमी आजादा रहो मैं को मौला दे पाक मिंबर दी कसम है मैं इवे पढ़दा रहना हो या क्या है ये चादर ओ भाई याद नहीं ना ने मननी है इन्हां दे पर्दे सलामत होवे हुण जड़े बंदे मातम करें दे बैठियो हो या क्या है मैं कुमौला दी कसम है साई चादरा देंदे रहे अगो मुसलमान खासेंदे रहे जेड़ी आहदी हई मैं रुल गई करमातम ओ बीबी है जड़ी आखरी टाइम बाबे को आदिए बाबा मैं बड़ी जख्मियां इमाम आदम दी वजह क्या है बीबी आदी है जदा झड़दी हम बाजार दे विच साथो जुल्म दे नाल उठेंदे हन मालिक के बोल फरमा परेशानी दूर फरमा अच्छा बोलो ओ बोलो अरे करो मेरी ये दुआ है
ਕਿ ਮੌਲਾ ਤੈਨੂੰ ਗਮੇ ਹੁਸੈਨ ਦੇ ਅਲਾਵਾ ਕੋਈ ਗਮ ਨਾ ਦੇ। ਮੇਰੇ ਅਜ਼ੀਜ਼, ਕਰਬਲਾ ਦੇ ਮੈਦਾਨ ਦੇ ਵਿੱਚ ਮਸੀਹੀ ਲੋਕਾਂ ਨੇ ਆਲੇ ਮੁਹੰਮਦ ਦੇ ਨਾਲ ਬੜੀ ਵਫਾ ਕੀਤੀ ਹੈ, ਅਹਲੇ ਬੈਤ ਨਾਲ ਬੜੀ ਅਕੀਦਤ ਦਾ ਅਧਾਰ ਕੀਤਾ ਹੈ। ਇਹ ਤੇ ਇੱਕ ਸਿਰਫ ਚਾਦਰਾਂ ਦਾ ਨਹੀਂ, ਹੋਰ ਵੀ ਹੈ। ਪਹਿਲਾ ਸ਼ਹੀਦ ਹੋਰ ਹੈ ਜਨਾਬੇ ਹੋਰ, ਔਰ ਜਨਾਬੇ ਹੋਰ ਤੋਂ ਬਾਅਦ ਕਿਹੜਾ ਸ਼ਹੀਦ ਆਈ? ਉਹ ਵੀ ਮਸੀਹੀ ਆਈ, ਵਾਹਬ ਕਲਬੀ। ਹੋਰ ਨੇ ਮੈਦਾਨ 'ਚ, ਜੰਗ ਦੇ ਮੈਦਾਨ 'ਚ ਗਿਆ, ਬਹੁਤ ਸਾਰੇ ਜਜ਼ੀਦੀ ਲਸ਼ਕਰ ਦੇ ਸਿਪਾਹੀਆਂ ਨੂੰ ਵਾਸਲੇ ਜਹੰਨਮ ਕੀਤਾ, ਅਤੇ ਫਿਰ ਆਪਣੀ ਵਾਪਸ ਖੇਮਾਂ ਵੱਲ ਆਇਆ ਹੈ। ਆਪਣੀ ਵਾਲਦਾ ਨੂੰ ਕਹਿੰਦਾ, ਵਾਲਦਾ ਖੁਸ਼, ਮੇਰੇ ਤੇ ਖੁਸ਼, ਮੇਰੇ ਤੇ ਰਾਜ਼ੀ ਸੀ ਨਹੀਂ ਹੈ। ਨੇ ਕਿਹਾ, ਨਹੀਂ ਬੱਚਾ, ਮੈਂ ਹਜੇ ਰਾਜ਼ੀ ਕੋਈ ਨਾ, ਮੈਂ ਉਸ ਵਕਤ ਰਾਜ਼ੀ ਹੋ ਸਾਂ ਜਦੋਂ ਤੂੰ ਅਕੀਦਤ ਤੇ ਹੁਸੈਨ ਦੇ ਵਿੱਚ ਸ਼ਹੀਦ ਹੋ ਜਾਵੇਂ। ਵਾਪਸ ਮੁੜਿਆ ਏ ਜੰਗ ਦੇ ਮੈਦਾਨ ਵੱਲ, ਇੱਕ ਬੀਬੀ ਨੂੰ ਪਤਾ ਲੱਗਾ, ਉਹ ਵੀ ਖੈਮਾ ਛੱਡਿਆ, ਉਹ ਵੀ ਜਾ ਪਹੁੰਚੀ, ਨਾਲ ਕੰਧੇ ਨਾਲ ਕੰਧਾ ਮਿਲਾ ਲਿਆ। ਉਹ ਬੀਬੀ ਵਾਹਬ ਕਲਬੀ ਦੀ ਜੋਜ ਆਈ, ਨਾਲ ਲੜੀ ਏ ਜਵਾਨ, ਔਰ ਨਾਲ ਦਲੇਰੀ ਦੇਣ ਦੀ ਪਈ ਆ, ਮੇਰੇ ਮਾਂ ਬਾਪ ਤੇਰੇ ਤੋਂ ਕੁਰਬਾਨ, ਔਰ ਮਸੀਹੀ ਤੇ ਸ਼ਹੀਦ ਹੋ ਗਿਆ ਏ। ਤੇ ਉਹ ਬੀਬੀ ਆਈ ਏ ਪਸੀਨ ਖੂਨ ਸਾਫ ਕੀਤਾ ਚਿਹਰੇ ਤੋਂ, ਤੇ ਆਖਿਆ ਏ, ਤੈਨੂੰ ਜੰਨਤ ਮੁਬਾਰਕ ਹੋਏ। ਫਿਰ ਉਸੇ ਵਕਤ ਹੀ ਸ਼ਿਮਰ ਲਾਈਨ ਹੁਕਮ ਦਿੱਤਾ ਆਪਣੇ ਸਿਪਾਹੀ ਨੂੰ, ਉਹਦਾ ਵੀ ਸਿਰ ਕਲਮ। ਔਰ ਇਹ ਸਰ ਜਨਾਬੇ ਕਲਬੀ ਦਾ ਸਰ ਸ਼ਿਮਰ ਨੇ ਉਹਦੀ ਵਾਲਦਾ ਕੋਲ ਭੇਜਿਆ, ਵਾਲਦਾ ਨੇ ਉਹ ਸਰ ਬੁਆ ਕੇ ਸ਼ਿਮਰ ਦੇ ਮੂੰਹ ਤੇ ਮਾਰਿਆ। ਉਹਨੇ ਕਿਹਾ, ਜਿਹੜੀ ਅਸੀਂ ਖੁਦਾ ਦੇ ਰਾਹ ਤੇ ਚੀਜ਼ ਦੇ ਦਿੰਦੇ ਹਾਂ, ਅਸੀਂ ਵਾਪਸ ਕਾਹ ਨਹੀਂ ਦੇ ਦਿੰਦੇ। ਜਿਸ ਤਰ੍ਹਾਂ ਮੇਰੇ ਮੁਹਤਰਮ ਨੇ ਬਿਆਨ ਕੀਤਾ, ਚਾਦਰਾਂ ਛਿਨ ਲਈਆਂ ਗਈਆਂ, ਬੀਬੀਆਂ ਸਿਰ ਤੋਂ ਨੰਗੀਆਂ ਕਰ ਦਿੱਤੀਆਂ ਗਈਆਂ ਨੇ, ਲੇਕਿਨ ਬਾਈਬਲ ਮੁਕੱਦਸ ਵਿੱਚ ਲਿਖਿਆ ਹੋਇਆ ਹੈ ਕਿ ਵਾਲ ਔਰਤ ਨੂੰ ਪਰਦੇ ਲਈ ਦਿੱਤੇ ਗਏ, ਉਹਨੂੰ ਉਹਦੇ ਤੇ ਅਮਲ ਕੀਤਾ ਹੈ, ਵਾਲ ਇਸ ਤਰ੍ਹਾਂ ਟੁੱਟ। ਤੇ ਬੀਬੀਆਂ ਜਦੋਂ ਚੱਲਦੀਆਂ ਨੇ, ਦੱਸਿਆ ਗਿਆ ਕਿ ਜਿੱਥੋਂ ਦੀ ਨੰਗੀਆਂ ਨੇ, ਕੋਈ ਤੇ ਤਜ਼ਹੀਕ ਅਮੇਜ਼ ਅਲਫਾਜ਼ ਕੱਸਦਾ, ਕੋਈ ਪੱਥਰ ਮਰਿੰਦਾ ਏ, ਤੇ ਕੋਈ ਕੱਪੜਿਆਂ ਨੂੰ ਅੱਗ ਲਾ ਲਾ ਕੇ ਉਹਨਾਂ ਤੇ ਸਟੇਂਦਾ ਏ। ਲੇਕਿਨ ਇੱਕ ਬਾਜ਼ਾਰ ਐਸਾ ਵੀ ਆ ਗਿਆ ਜਿਹੜਾ ਮਸੀਹੀ ਬਾਜ਼ਾਰ ਏ। ਅਸੀਂ ਆਪਣੇ ਆਪ ਨੂੰ ਈਸਾਈ ਕੋਈ ਨਹੀਂ ਕਹਾਂਦੇ, ਅਸੀਂ ਮਸੀਹੀ ਹਾਂ। ਔਰ ਉਹ ਮਸੀਹੀ ਬਾਜ਼ਾਰ ਜਦੋਂ ਉੱਥੇ ਪਤਾ ਲੱਗਾ ਏ ਕਿ ਇੱਥੋਂ ਦੀ ਇਸ ਤਰ੍ਹਾਂ ਦਾ ਕਾਫਲਾ ਗੁਜ਼ਰਨ ਲੱਗਾ ਏ, ਉਹਨਾਂ ਨੇ ਕਰਾ ਦਿੱਤੀ ਏ, ਡਾਂਡੀ ਪਟਾ ਦਿੱਤੀ ਏ ਕਿ ਮਸੱਲਾ ਹੋ ਕੇ ਆ ਜਾਓ ਜਵਾਨੋ, ਇਹ ਕਾਫਲਾ ਇੰਝ ਕੋਈ ਨਹੀਂ ਗੁਜ਼ਰ ਸਕਦਾ, ਇਹ ਮਜ਼ਦੂਰਾਂ ਦੀ ਸਰਾਂ ਦੀ ਬੇਹਰਮਤੀ ਨਹੀਂ ਕਰ ਸਕਦਾ। ਉੱਥੇ ਇੱਕ ਬਜ਼ੁਰਗ ਪਾਦਰੀ ਸਾਹਿਬ ਨੇ ਚਾਦਰਾਂ ਮਸਤੂਰਾਤ ਦੇ ਸਿਰਾਂ 'ਤੇ ਦਿੱਤੀਆਂ, ਫਿਰ ਉਹਨਾਂ ਨੂੰ ਇਜਾਜ਼ਤ ਹੋਈ ਉਸ ਬਾਜ਼ਾਰ ਦੇ ਵਿੱਚੋਂ ਗੁਜ਼ਰਨ ਦੀ। ਲੇਕਿਨ ਫਿਰ
ਇਹਨਾਂ ਜਜ਼ੀਦੀਆਂ ਨੇ ਉਹ ਖੋ ਲਈਆਂ ਨੇ ਚਾਦਰਾਂ, ਮਸੀਹਾ ਨੇ ਫੇਰ ਚਾਦਰਾਂ ਦਿੱਤੀਆਂ, ਫੇਰ ਖੋ ਲਈਆਂ ਨੇ, ਮਸੀਹਾ ਨੇ ਫੇਰ ਚਾਦਰਾਂ ਦਿੱਤੀਆਂ ਨੇ, ਉਹਨਾਂ ਨੇ ਕਿਹਾ ਹੁਣ ਤੁਸੀਂ ਖੋ ਕੇ ਵਿਖਾਓ। ਇਸੇ ਰਸਮ ਨੂੰ ਲੈ ਕੇ ਮੈਂ ਤੁਹਾਡੀ ਖਿਦਮਤ ਵਿੱਚ ਆ ਰਿਹਾ। ਮਸੀਹਾਂ ਦੇ ਬਾਰੇ 'ਚ ਤੇ ਹੋਰ ਵੀ ਬਹੁਤ ਕੁਛ ਅਕੀਦਤ ਪੜ੍ਹੀ। ਮੌਲਾ ਹੁਸੈਨ ਤੁਹਾਨੂੰ ਇਸ ਦਾਜਰੇ ਕਸੀਰ ਅਤਾ ਫਰਮਾਵੇ। ਮਾਂ ਹੁਸੈਨ ਦੇ ਤੁਹਾਡੀ ਮਮਨੂਨ, ਅਸਾਂ ਤੁਹਾਡਾ ਸ਼ੁਕਰੀਆ ਅਦਾ ਕਰਨੇ। ਤੁਸੀਂ ਅੱਜ ਵੀ ਹਰ ਸਾਲ ਇੱਥੇ ਆ ਕੇ ਸੁਨਤ ਅਦਾ ਕਰਦੇ ਹੋ। ਜੋ ਮੁਸਲਮਾਨਾਂ ਚਾਦਰਾਂ ਨਹਿਨ ਦਿੱਤੀਆਂ ਅਤੇ ਸਾਈਆਂ ਚਾਦਰਾਂ ਦਿੱਤੀਆਂ, ਮਸੀਹਾਂ ਚਾਦਰਾਂ ਦਿੱਤੀਆਂ, ਬਾਲੇ ਕਿਹਨਾਂ ਦਾ ਭੱਲਾ ਕਰੇ। ਮਾਂ ਹੁਸੈਨ ਦੇ ਇਹਨਾਂ ਨੂੰ ਕਿਸੇ ਦਾ ਮੁਹਤਾਜ ਨਾ ਕਰੇ। ਐਲਾਨ ਸਮਾਜ ਫਰਮਾ ਲਓ 14-15 0 38 ਚੜਕ ਬੋਰੇ ਮਜਲਸ ਸੇਦਾ ਹੋ ਸਕੇ 14-0।